به حرمت بسم الله الرحمن الرحیم، به عظمت بسم الله الرحمن الرحیم، به فضل بسم الله الرحمن الرحیم، اللهم كل وليك الحجة ابن الحسن عليه السلام صلواتك عليه وعلى آبائه في هذه الساعة وفي كل ساعة من صاد الليل والنهار وليا وحافظا وقائدا وناصرا ودليلا وعينا نطاع تسكنه ورزقا طوا وتمتعه فيها طبيلا يا رب محمد وآل محمد يا حسين ابن علي ادركني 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 لي خمسة بحق مظلوم خدایا جو حاضر بیٹھن گناہ معاف فرما آمین فقط وہ بندہ کھے جڑا اللہ دا اور چوڑاں دا محتاج ہے خدایا بانیان دا فرشے عزا بچھایا اپنی بارگاہ وچ منظور و مقبول فرما دعا تالے واسطے پیا منگوانا بڑا نصیباں والا بندہ ہے جڑا امام حسین علیہ السلام دی مجلس چا باندھے اور اتھاں کے اپنے واسطے آمین نہ آکھنا اچھی کرنی خدایا جو جو بندہ جس جس جگہ توں جتنے بھی قدم ٹرائن خدایا انہاں دا ٹرایا اپنی بارگاہ وچ منظور و مقبول فرما بیماراں نوں صحت کاملہ عاجلہ عطا فرما بالخصوص میرے بابا حاجی ناصر عباس متقوں صحت کاملہ عاجلہ عطا فرما بے اولادن اولاد نرینا عطا فرما نماز پنج گانا پڑھن دی توفیق عطا فرما اس سارا مومن دی پہلی اور آخری دعا حجت خدا امام زمن دا جل ظہور فرما دعا دی قبولیت واسطے سارے رل کے باواز بلند صلوات پڑھو نعرہ تکبیر میں کوئی تسا سارے عزتداراں دے وچ پہلی دفعہ تا پڑھدا نہ پیا الحمدللہ تسا ساراں تے جو عطا اے چوڑاں دی طرفوں قوت سماعت کو برقرار رکھ کے نعرہ تکبیر نعرہ رسالت سارے مومنین اگلے پچھلے یک زبا ہو کے نعرہ رسالت نعرہ حیدری آخری بندے تک دوئیں بلند کر کے نعرہ حیدری اتنا زیادہ دل وچ امام حسین علیہ السلام دا مکان بلند ہے اتنی بلند صلوات پڑھو اگلے پچھلے سارے مومنین تکلیف نہیں عبادت سمجھ کے ایسی صلوات پڑھو کہ مشہد امام رضا بادشاہ دا حرم یاد آ جائے اللہ متاقین اللہ جنہ
نارون الكافرين والمنافقين بشمار الصلاة والسلام على رسول الكريم بالقاسم محمد قاسمان بغدا مكتوبة على الجبال على الجبال جيتك سارين بوليسنيو برسان على الجبال على الجبال رکھے بڑی مہربانی آؤ سہی بسم اللہ آؤ جی بسم اللہ ملب یوالیا سلامت رہو بس دیر اگر سارے اجازت دیو روح نال ترجمہ کر چھوڑا قسمن بے بکتا میں کو مکہ دی عزت دی قسم اے میں نہیں پیا دا اہل سنت دے امام شافی پیا دن قسمن بے بکتا میں کو مکہ دی عزت دی قسم والحتیم جیڑی کعبہ دے نال مڑی ہوئی دیوار ہے میں کو اس دی قسم بعد قسم پہ کھاندن میں قسم ہے آب زمزم دے عزت و احترام دی اتنیا قسم کھا کے اہل سنت دے امام شافی پہ آتے جدہ نیزے برابر سورج ہو سی اللہ دی پوری کائنات میدان اچ کٹھی ہو سی حرامی دے متھے تے لکھایا سی دشمن علی بیا بڑے بڑے مولا تعالی سلام سلامت رکھے اما بعد قال رسول اللہ صلی اللہ علیہ وآلہ وسلم بسم اللہ الرحمن الرحیم زینوا مجالسکم بذکر علی ابن ابی طالب صلوات اجازت ہے جی ہلکی جی سے ایکو گھٹ کر دسو دو جملے فضائلت دے سارے بولو تا شروع کرا سی مجسمہ رحمت نبی کالی کملی والا سارا تارا پیارا نبی ممبر تے تشریف فرمائن یا تارے سارا دے مزاجاں کو دیکھ کے اتنا سونا جو سن دے پے وے چلو میں بھی اس جملے کو مزید پیارا کر کے اس طریقے نال کیوں نہ آکھاں او نبی ممبر تے بیٹھن جن دے باون نال ممبر سونا لگ رہا ہے جن دے باون نال
ਇੰਜ ਨਾ ਮੇਰੇ ਸੋਜ਼ੀ ਪੜ ਵਾਂ ਜੋ ਬੁਲੇਂਦੇ ਹੋ ਮੈਨੂੰ ਜਦੇ ਬਾਵਣ ਨਾਲ ਮੈਂਬਰ ਸੋਹਣਾ ਲੱਗਦੇ ਉੱਥੇ ਬਹਿ ਕੇ ਇਰਸ਼ਾਦ ਪੈ ਫਰਮੈਨ ਜ਼ਈਨੂ ਮਜਾਲਿਸਕੁਮ ਆਪਣੀ ਮਜਾਲਿਸ ਕੋ ਮਹਿਫਿਲ ਕੋ ਜ਼ਰਾ ਬੋਲ ਕੇ ਜਵਾਬ ਦਿਓ ਜ਼ੀਨਤ ਬਖਸ਼ੋ ਕਿਸ ਨਾਲ ਮੇਰੇ ਵੀਰ ਅਲੀ ਦੇ ਨਾਲ ਬਾਦ ਬਈ ਜਨ ਰਸੂਲ ਅੱਟ ਕੱਢ ਕੇ ਆਖੇ ਕਿਹੜਾ ਅਲੀ ਜਿਹੜਾ ਅਬੂ ਤਾਲਿਬ ਦਾ ਪੁੱਤਰ ਕਿਹੜਾ ਅਲੀ ਜਿਹੜਾ ਅਬੂ ਤਾਲਿਬ ਦਾ ਪੁੱਤਰ ਚਲੋ ਇੱਥੇ ਹੀ ਲਫਜ਼ ਅਬੂ ਤਾਲਿਬ ਮਜ਼ੀਦ ਸਲੀਸ ਕਰ ਛੋੜਾਂ ਮਹਿਫਿਲ ਵਿੱਚ ਸਮਝ ਆਉਂਦੀ ਪਈ ਹੈ ਕੋਈ ਨਾ ਰਸ਼ ਵਿੱਚ ਇਜਤਮਾ ਗੈਦਰਿੰਗ ਵਿੱਚ ਅਗਲੇ ਉਸ ਦੇ ਬਾਪ ਦਾ ਨਾਂ ਚੈਨਿੰਗ ਜਿਹੜਾ ਕਾਬਿਲ ਇੱਜ਼ਤ ਹੋਵੇ ਉਸ ਦੇ ਬਾਪ ਦਾ ਨਾਂ ਚੈਨਿੰਗ ਜਿਹੜਾ ਕਾਬਿਲ ਇੱਜ਼ਤ ਚਲੋ ਮੈਂ ਇਸ ਤਰੀਕੇ ਨਾਲ ਕਿਉਂ ਨਾ ਸਮਝਾਵਾਂ ਇਹ ਮੈਂ ਸਾਇਮ ਨਾਸਰ ਨੋਤਕ ਮਿੰਬਰ ਹੁਸੈਨ ਤੇ ਰੱਖੀ ਖੜਾ ਮੈਂ ਸਾਇਮ ਨਾਸਰ ਨੋਤਕ ਵਲਦ ਨਾਸਰ ਅੱਬਾਸ ਨੋਤਕ ਵਲਦ ਮੌਲਵੀ ਖਾਦੇ ਗੁਲਾਮ ਅੱਬਾਸ ਨੋਤਕ ਵਲਦ ਮੌਲੀ ਖਾਦੇ ਹੁਸੈਨ ਕੁੰਦਿਆਲਾ ਮਿੰਬਰ ਹੁਸੈਨ ਤੇ ਹੱਥ ਰੱਖੀ ਖੜਾ ਸ਼ੀਆ ਕੌਮ ਦੀ ਤਰਫੋਂ ਸ਼ੋਰ ਮਚਾ ਕੇ ਆਖਣ ਵਾਸਤੇ ਤਿਆਰ ਹਾਂ ਮਹਿਫਿਲ ਵਿੱਚ ਰਸ਼ ਵਿੱਚ ਇਜਤਮਾ ਵਿੱਚ ਅਗਲੇ ਉਸ ਦੇ ਬਾਪ ਦਾ ਨਾਂ ਚੈਨਿਨ ਜਿਹੜਾ ਕਾਬਿਲ ਇੱਜ਼ਤ ਹੋਵੇ ਅਗਰ ਅਬੂ ਤਾਲਿਬ ਦਾ ਇਮਾਨ ਕਮਜ਼ੋਰ ਹੋਵੇ ਆ ਰਸੂਲ ਬੰਦੇ ਚ ਬਹਿ ਕੇ ਅਲੀ ਅਬਨ ਅਬੀ ਤਾਲਿਬ ਨਾ ਆਖੇ ਨਾ ਬੜੀ ਮਿਲ ਯਾ ਰਸੂਲ ਬੰਦੇ ਚ ਬਹਿ ਕੇ ਅਲੀ ਅਬਨ ਅਬੀ ਤਾਲਿਬ ਨਾ ਫਰਮਾਵੇ ਚਲੋ ਮੈਂ ਮਜ਼ੀਦ ਸਲੀਸ ਕਰ ਛੋੜਾਂ ਇਸੇ ਜੁਮਲੇ ਤੇ ਫਜ਼ੀਲਤ ਕਾਫੀ ਇੱਕ ਜੰਗ ਦਾ ਮੌਕਾ ਹੈ 18 ਪੁੱਤਰ ਅਮੀਰ ਕਾਇਨਾਤ ਦੇ ਮੌਜੂਦ ਹਨ ਜ਼ਰਾ ਬੁਲੇਂਦੇ ਆ ਸੋ ਇੱਕ ਗੱਲ ਯਾਦ ਰੱਖੇ ਜਿਤਨੀ ਦੇਰ ਤੁਸੀਂ ਸਾਰੇ ਚੁੱਪ ਕਰ ਵੇ ਸੋ ਮੈਂ ਖੜਾ ਰਹਾ ਸਾਂ ਜਿਹੜੇ ਬੁਲੇਂਦੇ ਬੈਠੇ ਬਿਸਮਿਲ੍ਲਾ ਹਸਨ ਬਿਨ ਅਲੀ ਮੌਜੂਦ ਹੁਸੈਨ ਬਿਨ ਅਲੀ ਮੌਜੂਦ ਹਨ ਅੱਬਾਸ ਬਿਨ ਅਲੀ ਮੌਜੂਦ ਹਨ ਮੁਹੰਮਦ ਹਨਫੀਆ ਕੋ ਅਮੀਰ ਅਲ ਮੋਮਿਨੀਨ ਹੁਕਮ ਦਿੱਤਾ ਸਲੈਕਟ ਕੀਤਾ ਤੁਸਾਂ ਵੰਨੋ ਤੇ ਬਾਬੇ ਕੋ ਹਮਲਾ ਦਿਖਾਓ ਬਿਲਕੁਲ ਤੁਹਾਡੇ ਮਿਜ਼ਾਜ਼ਾਂ ਦਾ ਜੁਮਲਾ ਜਿਹੜਾ ਇਸ ਜੁਮਲੇ ਤੇ ਨਾ ਬੋਲਾ ਖੁਦਾ ਗਵਾਈ ਦੁੱਖ ਲੱਗ ਸੀ ਮੁਹੰਮਦ ਹਨਫੀਆ ਦੁੱਧ ਮਾਸ਼ਰ ਦੀ ਜ਼ੀਨ ਚਾਹੇ ਰਕਾਬਾਂ 'ਤੇ ਜ਼ੋਰ ਦਿੱਤਾ ਰਾਹਵਾਰ ਦੀ ਗਵਾਹ ਚਾਹੀ ਘੋੜੇ ਕੋਈ ਮੈਂ ਅੱਧੀ ਮਾਰੀ ਕਿ ਘੋੜਾ ਕਦਮ ਚਾਵੇ ਘੋੜੇ ਕਦਮ ਚਾਇਆ ਅਮੀਰ ਉਲ ਮੋਮਿਨੀਨ ਮੁਹੰਮਦ ਅਨਫੀਆ ਦੇ ਘੋੜੇ ਦੀ ਵਾਗ ਵਿੱਚ ਹੱਥ ਰੱਖਾ ਮੁਹੰਮਦ ਅਨਫੀਆ ਦੇ ਕੇ ਆਦੇ ਬਾਬਾ ਨਹੀਂ ਮੰਨਣਾ ਅਲੀ ਦੀ ਆਵਾਜ਼ ਆਉਂਦੀ ਮੰਨਣਾ ਇਹ ਚਾਰ ਗੱਲਾਂ ਗੌਰ ਨਾਲ ਸੁਣ ਕੇ ਮੰਨਣਾ ਕਿਹੜੀਆਂ ਕਿਹੜੀਆਂ ਪਹਿਲੀ ਗੱਲ ਜੀਤ ਫਤਿਹ ਹਾਰ ਇਹ ਇਨਸਾਨ ਦੇ ਅਖਤਿਆਰ ਵਿੱਚ ਨਹੀਂ ਇਹ ਮੇਰੇ ਮਾਲਿਕ ਦੇ ਅਖਤਿਆਰ ਵਿੱਚ ਦੂਸਰੀ ਗੱਲ ਜਿਹੜੀ ਗੱਲ ਮੈਂ ਹੁਣ ਪੀਆ ਕਰੇਨਾ ਖੁਦਾ ਗਵਾਏ ਜਿਹੜਾ ਬੰਦਾ ਹੁਣ ਨਾ ਬੋਲਾ ਮੈਂ ਮਾਈਕ ਚਾ ਕੇ ਉਹਦੇ ਕੋਲ ਲਗਾ ਸਾਂ ਬਿਲਕੁਲ ਤੁਹਾਡੇ ਮਿਜ਼ਾਜਾਂ ਦਾ ਜੁਮਲਾ ਦੂਸਰੀ ਗੱਲ ਅਲੀ ਦੀ ਆਵਾਜ਼ ਪਈ ਆਉਂਦੀ ਹੈ ਜਿਹਦੇ 'ਤੇ ਹਮਲਾ ਕਰਨਾ ਜਾਗੇ ਨਜ਼ਰ ਅਗਲੇ ਬੰਦੇ 'ਤੇ ਰੱਖਣੀ ਹੈ ਅੱਖ ਅਗਲੇ ਬੰਦੇ 'ਤੇ ਰੱਖਣੀ ਹੈ ਜੋ ਅਗਲਾ ਸਮਝ ਮੰਨੇ ਇਸ ਕੋ ਮਾਰਨ ਤੋਂ ਬਾਅਦ ਨੰਬਰ ਮੈਂ ਦੇ ਬਿਸਮਿਲ੍ਲਾ ਤੀਸਰੀ ਗੱਲ ਜ਼ੀਨ 'ਚ ਬਹਿ ਕੇ ਨਹੀਂ ਲੜਨਾ ਜ਼ੀਨ 'ਚੋਂ ਨਿਕਲ ਕੇ ਲੜਨਾ ਚੌਥੀ ਗੱਲ ਬੰਦਾ ਸਾਹ ਗਿੰਦਾ ਹੋਵੇ ਤੇ ਮੇਰਾ ਜੁਮਲਾ ਬਚਾਵੇ ਅਲੀ ਦੀ ਆਵਾਜ਼ ਪਈ ਆਉਂਦੀ ਹੈ ਪਹਾੜ ਆਪਣੀ ਜਾ ਤੂੰ ਹਿੱਲੇ ਤਾਂ ਹਿੱਲੇ ਅਲੀ ਦੇ ਪੁੱਤਰ ਦੇ ਪੈਰ ਨਾ ਹਿੱਲੇ ਬੜੀ ਮਿਹਰਬਾਨ ਬੜੀ ਮਿਹਰਬਾਨ ਸਿਰਫ ਲਫ਼ਜ਼ ਅਬੂ ਤਾਲਿਬ ਸਮਝਾਉਣ ਵਾਸਤੇ ਮੈਂ ਇਹਦਾ ਵੱਡਾ ਚੱਕਰ ਇਹਦਾ ਵੱਡਾ ਵੱਲਾ ਮਾਰ ਕੇ ਪਿਆ ਤੇ ਬਾਬਾ ਤੁਸਾਂ ਅਲੀ ਦੀ ਆਵਾਜ਼ ਆਉਂਦੀ ਮੈਂ ਉਹ ਉੱਚੀ ਜਗ੍ਹਾ ਤੇ ਖੜੋ ਸਾਂ ਤੁਹਾਡੀ ਜੰਗ ਦੇਖ ਸਾਂ ਮੈਂ ਕੋ ਆਪ ਬੋਲ ਕੇ ਜਵਾਬ ਦਿਓ ਜਿਹਦੀ ਜੰਗ ਅਲੀ ਦੇਖੇ ਲੜੇ ਕਿਵੇਂ ਅਲੀ ਉਸ ਜਗ੍ਹਾ ਤੇ ਖੜੋ ਗਏ ਮੁਹੰਮਦ ਅਨਫੀਆ ਚਾਰ ਹਮਲੇ ਕੀਤੇ ਹਮਲੇ ਤੋਂ ਬਾਅਦ ਵਾਪਿਸ ਆਏ ਅਲੀ ਪੁੱਤਰ ਦੀ ਪੇਸ਼ਾਨੀ ਤੇ ਬੋਸਾ ਦਿੱਤਾ ਮੁਹੰਮਦ ਅਨਫੀਆ ਥੱਕ ਵੀ ਆਉ ਸੈਂ ਤੂੰ ਆਰਾਮ ਕਰ ਤੇ ਬਾਬਾ ਤੁਸਾਂ ਅਲੀ ਦੀ ਆਵਾਜ਼ ਆਉਂਦੀ ਹੁਣ ਮੈਂ ਇਹਨਾਂ 'ਤੇ ਜੰਗ ਕਰੇਨਾ ਮੁਹੰਮਦ ਅਨਫੀਆ ਦੇਖ ਕੇ ਆਦੇ ਬਾਬਾ ਮੈਂ ਥੱਕਾ ਨਾ ਜਿੱਦਾਂ ਤੁਸਾਂ ਖੜੋ ਕੇ ਮੇਰੀ ਜੰਗ ਡਿੱਠੀਏ ਉਸੇ ਜਗ੍ਹਾ 'ਤੇ
मैं हुण खड़ो के तुहाडी जंग देख सां बेजान अली दुलदुले माशर दी ज़ीनी जाए रकाबां ते ज़ोर दित्ता रहवार दिवाग जाई दो अंगनी दे दरमियान अमीर अल मोमिनीन तलवार बवाई पांच तो दस में सिर्फ लफ्ज़े अबू तालिब समझावण वास्ते मैं एदा वाला चक्कर मार के भी आना बड़ी मेहरबानी सलामत रहो बसते रहो सागु पूरी शिया कौम को अली नाल मोहब्बत नहीं अली नाल मोहब्बत मदीने दा शहर है एक मजीद एक और जुमला से एक औरत है अखां तो अंधी है नाबीना है एक अब्दुल्ला नामी शख्स है मक्के दा रावण आले मदीने मेहमान बढ़ के आए है ये मैं ऊं वेले दी गल पिया करें ना जदा मेहमान आंदे है ਹੁਣ ਤਾਂ ਕਿਸੇ ਕੋਲ ਵਕਤ ਹੀ ਕੋਈ ਨਹੀਂ ਤੁਸੀਂ ਬੋਲ ਕੇ ਦੱਸੋ ਤੁਹਾਡੇ ਕੋਲ ਕੋਈ ਟਾਈਮ ਹੈ ਹੁਣ ਮੈਂ ਆਪਣੇ ਇਲਾਕੇ ਦੀ ਮਿਸਾਲ ਚ ਦੇਵਾਂ ਨੋਤਕ ਚੋਂ ਕੋਈ ਬੰਦਾ ਬੇਹਲ 'ਤੇ ਬਹਿੰਦਾ ਪਿਓ ਨਾ ਅਸੀਂ ਸਾਈਕਲ 'ਤੇ ਅਤੇ ਬੇਹਲ ਵਾਲਾ ਨੋਤਕ ਆਉਂਦਾ ਪਿਓ ਹੋਵੇ ਵੱਧੇ ਸਾਈਕਲ 'ਤੇ ਚੌਖਾ ਬੰਨਦੇ ਪੰਜ ਛੇ ਕਿਲੋਮੀਟਰ ਦੋ ਸੀ ਆਹਮਣੇ ਸਾਹਮਣੇ ਜੋ ਆਏ ਹੁਣ ਨੋਤਕ ਵਾਲੇ ਅਤੇ ਬੇਹਲ ਵਾਲੇ ਲੈ ਕੇ ਸਲਾਮ ਨਹੀਂ ਕੀਤਾ ਟਾਈਮ ਜੋ ਕੋਈ ਉੱਥਾਂ ਹੀ ਇਹ ਮੱਥੇ 'ਤੇ ਹੱਥ ਰੱਖੇ ਸਲਾਮ ਹੁਣ ਇਹ ਵੀ ਟਾਈਮ ਦੀ ਕਿੱਲਤ ਹੈ ਜਿਹੜੇ ਬੰਦੇ ਮਜਲਿਸ 'ਚ ਆ ਗਏ ਅਤੇ ਇੰਜ ਇੰਜ ਕਰੇ ਨੇ ਅਤੇ ਜ਼ਬਾਨ ਨਹੀਂ ਹਿਲੈਂਦੇ ਇਹ ਮੈਂ ਉਸ ਵੇਲੇ ਦੀ ਗੱਲ ਪਿਆ ਕਰੇ ਨਾ ਬਸ ਖਤਮ ਪਿਆ ਕਰੇ ਨਾ ਜਿੱਦਾਂ ਮਹਿਮਾਨ ਆਉਂਦੇ ਆ ਸਹੀ ਔਰਤ 'ਤੇ ਮਦੀਨੇ ਦੀ ਔਰਤ 'ਤੇ ਅੱਖਾਂ ਤੋਂ ਨਾਬੀਨੇ ਅੰਧੀ ਏ ਦੇਖ ਕੁਝ ਨਹੀਂ ਸੰਗਦੀ ਚੌਕ 'ਚ ਮਸ਼ਕੀਜ਼ਾ ਪਾਣੀ ਦਾ ਚਾਹ ਖੜਦੀ ਏ ਦੇਖ ਜੋ ਸੰਗਦੀ ਨਹੀਂ ਕੋਈ ਬੰਦਾ ਨਾਲੋਂ ਟੱਪਦਾ ਏ ਕੰਨਾਂ ਦੀ ਆਹਟ ਤੋਂ ਕੰਨਾਂ ਦੀ ਆਵਾਜ਼ ਤੋਂ ਕਦਮਾਂ ਦੀ ਆਹਟ ਤੋਂ ਉਸ ਬੰਦੇ ਤੋਂ ਮੂੰਹ ਕਰੇਂਦੀ ਏ ਉਹਦਾ ਮੂੰਹ ਕਰਕੇ ਆਦੀ ਆ ਤੈਨੂੰ ਪਾਣੀ ਪਿਲਾਵਾਂ ਭਾਵੇਂ ਪੰਜ ਗਿਲਾਸ ਪੀ ਭਾਵੇਂ ਬਾਰਾਂ ਪੀ ਭਾਵੇਂ ਚੌਦਾਂ ਪੀ ਇਹ ਵੀ ਸਦਕਾ ਅਲੀ ਦਾ ਬੜੀ ਮਿਹਰਬਾਨੀ ਜ਼ਰਾ ਜਗ੍ਹਾ ਸੀ ਆਖਰ ਜੁਮਲਾ ਇਹ ਵੀ ਸਦਕਾ ਅਲੀ ਦਾ ਇਹਦਾ ਸੋਹਣਾ ਬੋਲ ਲਵੇ ਨਾਮੇ ਅਲੀ ਵੱਤ ਬੋਲੋ ਇਹ ਵੀ ਸਦਕਾ ਅਲੀ ਦਾ ਅਬਦੁੱਲਾ ਦੇ ਮੈਂ ਉਹ ਰੋਜ਼ ਦੇਦਾ ਮੀ ਚੌਕ 'ਚ ਖੜੋ ਹੋਇਆ ਆਂਦੇ ਮੈਂ ਕੋ ਪਾਣੀ ਪਿਲਾਵਿਆ ਇੱਕੋ ਗੱਲ ਕਰਿਆ ਆ ਤੈਕੂ ਪਿਲਾਵਾਂ ਇਹ ਵੀ ਸਦਕਾ ਅਲੀ ਦਾ ਜਾ ਕੇ ਕੋਈ ਇਤਨਾ ਪਿਆਰਾ ਇਤਨਾ ਸੋਹਣਾ ਉਹਦੇ ਮੂੰਹ 'ਚੋਂ ਨਾਮੇ ਅਲੀ ਨਿਕਲਦਾ ਮੈਂ ਆਂਦੇ ਵਹਿੰਦੇ ਪੰਜ ਪੰਜ ਗਿਲਾਸ ਪੀ ਵਹਿੰਦਾ ਆਂਦੇ ਜਿਵੇਂ ਤੁਹਾਡਾ ਮਿਆਰ ਹੈ ਉਸ ਕੋ ਬਰਕਰਾਰ ਰੱਖ ਕੇ ਸੀ ਆਦੇ ਬਸ ਖਤਮ ਵੀ ਅਗਰ ਇੰਨਾ ਵਕਤ ਗੁਜ਼ਰਦਾ ਰਿਹਾ ਹੱਜ ਦੇ ਮੌਕੇ 'ਤੇ ਮੈਂ ਤਾਂ ਪੰਜਵਾਂ ਚੱਕਰ ਆਈ ਅਹਿਰਾਮ ਦੀ ਹਾਲਤ 'ਚ ਮੈਂ ਅਚਾਨਕ ਗੌਰ ਨਾਲ ਡਿੱਠਾ ਤਾਂ ਉਹ ਮਜ਼ਦੂਰ ਜਿਹੜੀ ਮਦੀਨੇ ਮੈਂ ਡਿੱਠੀ ਆਈ ਪਾਣੀ ਪੀ ਲੈਂਦੀ ਗਈ ਜਿਹੜੀ ਅੱਖਾਂ ਤੋਂ ਆਉਂਦੀ ਗਈ ਨਾਬੀਨਾ ਆਈ ਇਸ ਤਰੀਕੇ ਨਾਲ ਮੱਥੇ 'ਤੇ ਹੱਥ ਰੱਖ ਕੇ ਅਤੇ ਦੇਦੀ ਖੜੀ ਹੈ ਭਾਵੇਂ ਮੈਂ ਸਮਝਾ ਨਹੀਂ ਸੰਗਾ ਇਸ ਤਰੀਕੇ ਨਾਲ ਦੇਦੀ ਖੜੀ ਹੈ ਅਤੇ ਮੈਂ ਬੜਾ ਹੈਰਾਨ ਹੋਇਆ ਭੁੱਲਦਾ ਮੈਂ ਹੀ ਨਾ ਇਹ ਔਰਤ ਆਈ ਜਿਹੜੀ ਪਾਣੀ ਪੀ ਲੈਂਦੀ ਗਈ ਅੱਖਾਂ ਤੋਂ ਨਾਬੀਨਾ ਆਈ ਅੱਜ ਅੱਖੀ ਗਿਣ ਕੇ ਇੱਥਾਂ ਆਈ ਖੜੀ ਹੈ ਅਦੇ ਮੈਂ ਅਕਲ ਮਾਰੀ ਹੈ ਮਾਂ ਜ਼ਰਾ ਮੇਰੀ ਗੱਲ ਸੁਣੇ ਕਰੀ ਬਾਈ ਅਗਰ ਜੀ ਮੈਂ ਆਖਿਆ ਮਾਂ ਤੁਹਾਡਾ ਕਿਤਵਾਂ ਚੱਕਰ ਹੈ ਮਸਤੂਰ ਆਖਿਆ ਮੇਰਾ ਪੰਜਵੇਂ ਮੈਂ ਆਖਿਆ ਮੈਂ ਦੇ ਪੰਜਵੇਂ ਜ਼ਰਾ ਸੱਤ ਪੂਰੇ ਕਰਕੇ ਮੇਰੀ ਗੱਲ ਸੁਣੇ ਮੇਰੇ ਸੱਤ ਚੱਕਰ ਪੂਰੇ ਥੈਨ ਉਹਨੂੰ ਉਸ ਮਸਤੂਰ ਦੇ ਵੀ ਸੱਤ ਚੱਕਰ ਪੂਰੇ ਥੈਨ ਤਾਰਫ ਤਾਂ ਆਈ ਕੋਨਾ ਜਾਣ ਦੀ ਜੋ ਕੋਨਾ ਮੈਂ ਡਿੱਠਾ ਤਾਂ ਉਹ ਮਸਤੂਰ ਵਹਿੰਦੀ ਪਈ ਹੈ ਮੈਂ ਪਿੱਛੋਂ ਅਕਲ ਮਾਰੀ ਹੈ ਮੈਂ ਆਖਿਆ ਮਾਂ ਜ਼ਰਾ ਰੁੱਖ ਖੜੋ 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 ਰੁਕ ਗਈ ਅਦੇ ਮੈਂ ਕਰੀਬ ਆਇਆ ਮੈਂ ਆਖਿਆ ਅੰਮਾ ਆਖਿਰ ਇਨਸਾਨ ਆ ਭੁੱਲ ਚੁੱਕ ਥੀ ਵਹਿੰਦੀ ਏ ਅੰਮਾ ਮਦੀਨੇ ਹੀ ਉਹ ਤੁਹਾਡੀ ਸ਼ਕਲ ਦੀ ਇੱਕ ਮਸਤੂਰ ਆਈ ਚੌਕ 'ਚ ਖੜੋਂਦੀ ਆਈ ਆਉਂਦੇ ਵਹਿੰਦੇ ਕੋ ਪਾਣੀ ਪੀ ਲੈਂਦੀ ਆਈ ਪਾਣੀ ਪਿਲਾ ਕੇ ਇੱਕੋ ਗੱਲ ਕਰੇਂਦੀ ਆ ਤੇ ਕੋ ਪਾਣੀ ਪਿਲਾਵਾਂ ਇਹ ਵੀ ਸਦਕਾ ਅਲੀ ਦਾ ਅਤੇ ਅੰਮਾ ਕੋਈ ਇਤਨਾ ਸੋਹਣਾ ਉਹਦੇ ਮੂੰਹ 'ਚੋਂ ਨਾਮੇ ਅਲੀ ਨਿਕਲਦਾ ਮੈਂ ਆਉਂਦੇ ਵਹਿੰਦੇ ਪੰਜ ਪੰਜ ਗਿਲਾਸ ਪੀ ਵਹਿੰਦਾ ਮੀ ਮੈਂ ਭੁੱਲਦਾ ਔਰਤ ਦੇਖ ਕੇ ਆਦੀ ਨਹੀਂ ਉਹ ਤਾਂ ਮੈਂ ਹਾਂ ਬੜੀ ਮਿਹਰਬਾਨੀ ਮਜ਼ਦੂਰ ਦੇ ਕਿਹਾ ਉਹ ਤਾਂ ਮੈਂ ਹਾਂ ਅਬਦੁੱਲਾ ਦੇ ਨਹੀਂ ਅੰਮਾ ਹੁੰਦੀ ਅੱਖੀ ਕੌਣ ਹੈ ਔਰਤ ਦੇ ਕਿਹਾ ਤੂੰ ਨਾਰਾਜ਼ ਹੈ ਜੋ ਮੈਂ ਕੋਲ ਅੱਖੀ ਕਿਉਂ ਦਿੱਤੀਆਂ
अदना मा मैं ते में गल पिया करे ना मी उनी अखी जो कोन है ते बात अखी अगर मिली आई नहीं तो की में मिली आ नहीं मैं गुजर दसा औरत देख आदी बेटा गल सुन दी हा जुमेदा तू ए मैं चौक च खड़ी आमी मशकीजा पानी दा चाई खड़ी आमी मशक पानी दी चाई खड़ी आमी आंदे वेंदे को पानी पई पी लेंदी आमी एक बंदा मेरे कोल आए मैं को देख के आदे अम्मा अली नाल मोहब्बत दी वी मैं आखे नहीं मैं को अली नाल मवद्दत दे वो बंदा देख के आदे अगर अली नाल मवद्दत दी वी होने अली दा वास्ता देख के अल्लाह को लखी मांग मशक डह पई है मैं उथई आचा मैं आखे खालिक अखी देवणिया ने ता होने अली दा सदका अता कर अखी मिल गई है मैं लिठे ता वो बंदा वेंदा पिया मैं आखे रुक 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 जरा तारुफ ता करा है कौन पिछा मुंह कर गया दे खिजर नबिया मैं अली दा शिया है बड़ी मेहरबान बल दर या अली बड़ी मेहरबान दो कहती अल्लाह दी अदालत जंजीरा नाल पेश हो से आए कर छोड़े एक साल सतवा इमाम भी हुसैन दी चार साल दी ज़ईफा थी बाबा हाय कर छोड़े भाई मैं समझा नहीं संगा जरा मैं बोल के जवाब दिवे चार साल दा ज़ईफ के थी दिठा वे उस बिस्मिल्लाह करना सही उस जड़े में अलीपुर पढ़दा पिया सफेद रिश मोमिन खड़े हो गए उन्हें आखे चार साल का ज़ईफ बंदा बर्दाश्त कर सकता है चार साल का कैदी बर्दाश्त नहीं कर सकता बड़ी मेहरबानी दो कैदी अल्लाह की अदालत जंजीर नाल पेश हो सन एक साल सतवा इमाम भी हुसैन की चार साल की ज़ईफा दी भेजन शाम का जिंदानी चार साल की हुसैन दी दी दुआ दे हाथ आई बैठी है रो रो के बैठी आती है मेरा अल्लाह मैं थक पई हाँ मरी सैन दुआ बैठी बंग दिए रो रो के बैठी आती है या राधा यूसुफा अला याकूब हाय तक कर छोड़े ओ याकूब को यूसुफ मिलावन वाला अल्लाह मैं हुसैन दी दी ते रहम कर या रहमा शेखिल कबीर ओ बुजुर्गों ते रहम करने वाला अल्लाह मैं हुसैन दी चार साल दी ज़ईफा दी ते रहम कर बिस्मिल्लाह या राहिमा शेखिल कबीर और बुजुर्गों ते रहम करण वाला अल्लाह मैं हुसैन दी चार साल दी ज़ईफा दी ते रहम कर या जाबिर अल अज़मिल कसीर ओ त्रुटियों या हदिया में जोड़न वाला अल्लाह मैं हुसैन दी चार साल दी ज़ईफा दी ते रहम कर ते को वास्ते मेरी दादी दे जख्मी पासे दा आज त मैं को बाबा मिला मरहबा मरहबा हाथ बदी खणा इस जुमले दे बिस्मिल्लाह करा से बड़ी मेहरबान अगर रोमन ना आवे हाय इतनी ऊंची कर छोड़े जेड़ी पढ़ दे चाहे बैठिए तेरी गवाह बढ़ के उठी वे बिस्मिल्लाह दा सवाब होवे जाकिर जवार हुसैन शामाड़िया ने इवें पढ़ते रहे मोमनो मैं शाम गया हाय कर छोड़े तुहारे लाला मैं जूं मासूमा सैन दे हरम ही दाखिल होया ना मेरी निगाह पई उत गुंबद दे सजे पासों एक अरबी का शेर लिखा खड़ा जैसा तर्जमा ये बढ़ता मेरा सोना बाबा मैं ते को गुलेंदे गुलेंदे शाम सम पया मरहबा ओ मेरा सोना बाबा मैं ते को गुलेंदे गुलेंदे शाम सम पया बस जिंदान दे बारूं इमाम हुसैन अलैहिस्सलाम दा सर है सजा दे इस तरीके नाल बाबे दे सर को हान अल्लाह है इमाम हुसैन अलैहिस्सलाम अख खोलिए हुसैन दी आवाज़ पई आंदी है सजाद थोड़ी आवाज जिया बाबा सजाद मासूमा दा के हाल है हाय वो बंदा करेंदा जांदा ज़हन मसाए बीचे बाबा बहु रोंदी है इस जुमले ते हाय कर छुड़े जो शिया ही वेता इमाम हुसैन अलैहिस्सलाम दी आवाज़ आंदी है सजाद आलिया दा के हाल है रत वती है ते ओले ओले आवाज़ पई आंदी है बाबा ओदा सर जख्मी है सजाद बाकर दा के हाल है कंड आले पासों आवाज आंदी है दादा निभैन दा वता सिपाही देख के आते सजाद सर साकू दे वंज भेण को इतला दे जो बाबा मिलना है बिस्मिल्लाह दा सवाब हो मेरे दादा मौलवी गुलाम अब्बास नो तकू इह उन्हां दा जुमला है जिहड़े बंदे अदब ज़ाक नाल प्यार करें दे विज़ा सर चवे इवें पढ़दे रहंदे हन मोमनो जे सजाद आखे ना मासूमा बाबे दा सर गिनावा जल्दी नाल मेरी सैन दौड़िए दाई फिज़ा दे कन्नल भी मूह लाए
ਤੇ ਅੱਲਾ ਜਾਣੇ ਕੋਈ ਉਹ ਜੀ ਗੱਲ ਕੀਤੀ ਹੈ ਨਾ ਫਿਜ਼ਾ ਦੀਵਾਰਾਂ ਨਾਲ ਟੱਕਰਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਰੋ ਰੋ ਕੇ ਵਧੀਆ ਦੀ ਜੋ ਮੈਂ ਇਸ ਗੱਲ ਦਾ ਪਤਾ ਹੋਵੇ ਆ ਮੇਰੇ ਸੂਰ ਬੁਕਦਾ ਨਾ ਆਖਾਂ ਮੇਰੀ ਜ਼ਿੰਦਗੀ ਵਧਾ ਸੱਜਾਦ ਦੀ ਆਵਾਜ਼ ਆਉਂਦੀ ਹੈ ਦਾਦੀ ਦੀ ਗੱਲ ਕਿਹੜੀ ਕੀਤੀ ਹੈ ਉਹ ਵੇਲੇ ਫਿਜ਼ਾ ਇਸ ਤਰੀਕੇ ਨਾਲ ਮੂੰਹ ਤੇ ਮਾਤਮ ਕਰਕੇ ਆਉਂਦੀ ਹੈ ਸੱਜਾਦ ਤੇਰੀ ਭੈਣ ਮੇਰੇ ਕੋ ਵੱਖਰਾ ਗਿਰ ਗਈ ਹੈ ਰੋ ਰੋ ਕੇ ਆਉਂਦੀ ਹੈ ਦਾਦੀ ਮਦੀਨਾ ਨਹੀਂ ਸ਼ਾਮ ਹੈ ਦਾਦੀ ਘਰ ਨਹੀਂ ਜ਼ਿੰਦਾ ਨੇ ਪਰਦੇਸ ਜੇ ਮੇਰਾ ਸੋਹਣਾ ਬਾਬਾ ਮੈਂ ਕੋ ਮਿਲਣ ਵੀ ਆਂਦ ਹੈ ਦਾਦੀ ਜੇ ਸੱਚ ਪੁੱਛਦੇ ਨਾ ਮੈਂ ਬਾਬੇ ਨਾਲ ਲੱਗੀ ਵੈਸਾ ਉਹ ਖਜੀਆਂ ਦੋਰੇ ਸਜਾਦ ਡਾਟਾ ਬਿਮਾਰੇ ਬਾਕਰ ਦਾ ਸਨ ਹੈ ਛੋਟਾ ਮੈਦਾ ਮਈਆ ਤਮੈ ਦੇ ਫਿਰਾ ਨਾਲ ਚਵਾਵੇਂ ਚਾ ਮਰਹਬਾ ਮੈਂ ਕਬਰ ਚ ਦੁਆ ਕਰੇ ਸਾ ਫਿਜ਼ਾ ਦੀ ਆਵਾਜ਼ ਆਂਦੀ ਹੈ ਤੁਹਾਡੇ ਮਈਆ ਦੀ ਮੈਂ ਚਵਾਵੇਂ ਮਰਹਬਾ ਬਸ ਉਹ ਖੇਤੇ ਬਾਵੇਂ ਸੋਖੇ ਸਜਾਦ ਬਾਬੇ ਦੇ ਸਰ ਕੋ ਹਨ ਅੱਲਾ ਆ ਜਿਉਂ ਜਿਉਂ ਸਰ ਮਾਸੂਮਾ ਦੇ ਨੇੜੇ ਆਉਂਦਾ ਕਿ ਅਸਗਰ ਦੀ ਭੈਣ ਕਿਵੇਂ ਮਿੱਟੀ ਤੇ ਸਮਦੇ ਗਈ ਹੈ ਸਜਾਦ ਦੀ ਆਵਾਜ਼ ਆਉਂਦੀ ਹੈ ਮਾਸੂਮਾ ਬਾਬਾ ਮਿਲਣ ਆਏ ਬੱਜੀ ਦੀ ਆਵਾਜ਼ ਬਿਆਨਦੀ ਹੈ ਬਾਕਰ ਦੀ ਆਇਆ ਤੇ ਉਹ ਵੀ ਮੇਰੇ ਗਰੀਬ ਪਿਓ ਦਾ ਸਾਰ ਮੇਰੇ ਸੀਨੇ ਤੇ ਰੱਖ ਉਹ ਮਾਤਮੇ ਉਹ ਸਜਾਦ ਸਰ ਰੱਖੇ ਸ਼ਕਲ ਬਣਾ ਲੈ ਸਵਰ ਦੀ ਵੇ ਹੱਦ ਰੱਖੇ ਨਾ ਪਹਿਲਾ ਵੈਣ ਬਾਬਾ ਦਰਿਆ ਰੰਗਾ ਕਹਿ ਕੱਢੀਏ ਦੂਜਾ ਵੈਣ ਬਾਬਾ ਦਰੀ ਦਾੜੀ ਦਾ ਰੰਗ ਕਿਉਂ ਤਬਦੀਲ ਅਗਲਾ ਵੈਣ ਬਾਬਾ ਤੇਰਾ ਸੱਜਾ ਪਾਸਾ ਕਿਉਂ ਜ਼ਖਮੀ ਹੈ ਅਗਲਾ ਵੈਣ ਬਾਬਾ ਮੈਨੂੰ ਘੋੜਾ ਨਾਲ ਭਜਾਇਆ ਅਗਲਾ ਵੈਣ ਬਾਬਾ ਮੇਰੀ ਉਮਰ ਦੇਖ ਮੈਨੂੰ ਵੱਖਰੇ ਉੱਠਦੇ ਬਧਾਇਆ ਨੇ ਸ਼ਾਮ ਦੇ ਰਾਤੇ ਇੱਕ ਹਰਾਮੀ ਉੱਠ ਨੂੰ ਚਾਬਕ ਮਾਰਾ ਅੱਧਾ ਚਾਬਕ ਉੱਠ ਨੂੰ ਲਗਾ ਅੱਧਾ ਮੇਰੇ ਪੈਰ ਦੇ ਲਗਾ ਅਗਲਾ ਵੈਣ ਬਾਬਾ ਮੈਨੂੰ ਪਾਣੀ ਨਾਲ ਲੈਂਦੇ ਹਾਏ ਕਰ ਛੁੜੇ ਅਗਲਾ ਵੈਣ ਬਾਬਾ ਕਰਬਲਾ ਦੂਜਾ ਕੇ ਸ਼ਾਮ ਤਾਈ ਮੈਂ ਤੇਰੇ ਗੁਨਾ ਨਹੀਂ ਜਾਇਆ ਅੱਜ ਬੱਚੇ ਨਹੀਂ ਆਦੇ ਦੇ ਵੰਜਣ ਦੀ ਦੇਰ ਮੇਰੀਆਂ ਫੁੱਫੀਆਂ ਨੂੰ ਮਰੇ ਦੇ ਆਏ ਆਖਰੀ ਵੇ ਮਾਸੂ ਮਾਈਓ ਜੀਆਂ ਗੀਤੇ ਯਾਰਾਂ ਬੀਬੀਆਂ ਦੇ ਮੱਥੇ ਦੀਵਾਰਾਂ ਨਾਲ ਵੱਜ ਲੱਗੇ ਮਾਸੂਮਾਂ ਦੀ ਆਵਾਜ਼ ਬਈਆਂ ਦੇ ਬਾਬਾ ਮੋਹਰੇ ਨਬੂਆ ਦਾ ਸਵਾਰ ਬਾਬਾ ਹੋ ਜਿਬਰਾਈਲ ਦੇ ਪਰਾਂ ਦੇ ਸਮਣਾ ਦਾ ਬਾਬਾ ਅੱਗੇ ਖੋਲਿਆ ਮੈਂ ਬੁੱਢੜੀ ਥੀ ਗਈਆਂ ਹਜ਼ਾਰ ਬਿਸਮਿਲ੍ਲਾ ਕਰਾ ਇੱਕ ਮੰਜ਼ਲ ਵਧਾ ਹੁਸੈਨ ਦੀ ਆਵਾਜ਼ ਪਈਆਂ ਦੀ ਹੈ ਮਾਸੂਮਾ ਕਿਵੇਂ ਵਧੀ ਜਿਵਦੀ ਹੈ ਅੱਲਾ ਗਵਾਹ ਮਾਤਮੇ ਉਹ ਸਰ ਨੂੰ ਜਾ ਕੇ ਖੜੀ ਹੋ ਗਈ ਹੈ ਰੋ ਰੋ ਕੇ ਆਉਂਦੀ ਹੈ ਕਿ ਸਾਰ ਸਾਰ ਗਵਾਹ ਹੈ ਨਦੀ ਤੇਰੀ ਦੇ ਜਿਹੜੇ ਸ਼ਾਮੀਆਂ ਜ਼ੁਲਾ ਆਵਾ